ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਤੇ ਵੀਰੇ ਜੀ ਆਪਣੇ ਕੋਲ ਹੂਫ ਟ੍ਰਿਮਿੰਗ ਆਪਣੀ ਸਾਰੀ ਹੋ ਗਈ ਤੇ ਆਪਾਂ ਪਹਿਲਾਂ ਦੂਜੀ ਗੇਅਰ ਕਰਨ ਲੱਗਿਆ ਨਾ, ਪਹਿਲਾਂ ਹੋ ਗਈ ਸੀ ਆਪਣੀ, ਹੁਣ ਦੂਸਰੀ ਗੇਅਰ। ਹਾਂ, ਹੁਣ ਦੂਸਰੀ ਗੇਅਰ ਕਰੀਏ ਆਪਾਂ। ਠੀਕ ਹੈ, ਬਾਕੀ ਆਨੰਦ ਆ ਗਿਆ। ਤੇ ਹਾਂ 20 ਦੀ ਕਰੀ ਸੀ। ਹਾਂ 25 ਦੀ ਹੁਣ ਹੋ ਗਈ ਆਪਣੀ। ਹੁਣ ਪਿਛਲੀ ਵਾਰੀ ਆਪਣਾ ਟ੍ਰੀਟਮੈਂਟ ਥੋੜ੍ਹਾ ਹੈਗਾ ਸੀ, ਹੁਣ ਦਾ ਟ੍ਰੀਟਮੈਂਟ ਨਹੀਂ ਹੈਗਾ ਸੀ। ਹੁਣ ਕਿਉਂਕਿ ਆਪਾਂ ਪ੍ਰੋਪਰ ਟਾਈਮ ਨਾਲ ਕਰਵਾ ਲਈਏ ਨਾ, 6-7-8 ਮਹੀਨੇ ਹੋਏ ਨੇ, ਉਹਦੇ ਵਿੱਚ ਕਰਵਾ ਲਈਏ ਆਪਾਂ, ਉਹਦੇ ਕੋਲ ਟ੍ਰੀਟਮੈਂਟ ਨਹੀਂ ਹੈਗਾ। ਠੀਕ ਹੈ ਜੀ, ਬਸ ਧੰਨਵਾਦ ਤੁਹਾਡਾ ਬਹੁਤ ਬਹੁਤ। ਬਾਕੀ ਜਿਹੜਾ ਅੱਗੇ ਆਪਾਂ ਹੁਣ ਕੰਟੀਨਿਊ 6 ਮਹੀਨੇ ਬਾਅਦ ਕਰਦੇ ਰਿਹਾ ਕਰਾਂਗੇ। ਕੋਈ ਹੋਰ ਕੋਈ ਦਿੱਕਤ? ਕੋਈ ਆਨੰਦ ਆ ਗਿਆ ਪੂਰਾ। ਚਲੋ ਠੀਕ ਹੈ, ਧੰਨਵਾਦ। ਆਪਣਾ ਨੀਅਰ ਕਿਹੜਾ ਬੰਦਾ ਹੈ? ਆਪਣਾ ਭਾਜੀ ਕਪੂਰਥਲਾ ਸ਼ਹਿਰ ਆ। ਅੱਛਾ ਜੀ, ਕੱਸੋ ਚਹਿਲ ਚਾਲ ਡੈਰੀ ਫਾਰਮ। ਠੀਕ ਹੈ ਜੀ, ਬਾ ਕੋਈ ਗੱਲ ਨਹੀਂ, ਤੁਹਾਡੀ ਸੇਵਾ ਹਾਜ਼ਰ। ਥੋੜ੍ਹਾ ਲੇਟ ਜ਼ਰੂਰ ਹੋ ਜਾਂਦੇ ਹਾਂ, ਬਾ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਖਿੱਚਿਆ ਕਰਾਂਗੇ ਸਾਨੂੰ। ਠੀਕ ਹੈ ਜੀ, ਧੰਨਵਾਦ।